dopo loro saluti. ਟੈਂਪੂ ਨੂੰ ਵਾਲਾ ਰਾਜੇ ਵਾਲਾ ਲਵਾਲਾ ਉਹ ਟੈਂਪੂ ਨੂੰ ਵਾਲਾ ਰਾਜੇ ਵਾਲਾ ਟੈਂਪੂ ਨੂੰ ਵਾਲਾ ਕੱਪੜੇ ਨਾ ਬਾਲ ਬੱਚੇ ਦੇ ਨਾ ਭੈਣ ਭਰਾ ਦੇ ਨਾ ਗਰੀਬ ਦੇ ਗਰੀਬ ਦੇ ਬੱਬੂ ਦੇ ਡੱਬੂ ਦੇ ਬੱਬਰ ਦੇ ਗੱਬਰ ਦੇ ਕੁਲਬੀਰ ਦੇ ਬਲਬੀਰ ਦੇ ਸਤਬੀਰ ਦੇ ਜਸਬੀਰ ਦੇ ਸੀਤਾ ਦੇ ਗੀਤਾ ਦੇ ਹਰਪ੍ਰੀਤ ਦੇ ਅਨੀਤਾ ਦੇ ਨਿੱਕੂ ਦੇ ਮੋਟੂ ਦੇ ਕਾਕੇ ਦੀ ਮੰਮੀ ਦੇ ਕਾਕੇ ਦੀ ਚਾਚੀ ਦੇ ਕਾਕੇ ਦੀ ਝਾਈ ਦੇ ਕਾਕੇ ਦੀ ਤਾਈ ਦੇ ਕਾਕੇ ਦੀ ਮੰਮੀ ਦੇ ਕਾਕੇ ਦੀ ਭਰਜਾਈ ਦੇ ਇੰਦਰ ਦੇ ਨਿੰਦਰ ਦੇ ਬਲਜਿੰਦਰ ਦੇ ਇੰਦਰ ਦੇ ਛੰਟੀ ਦੇ ਬੰਟੀ ਦੇ ਗੋਪੀ ਦੇ ਗੋਪੀ ਦੇ ਗੁਰਿੰਦਰ ਦੇ ਰਜਿੰਦਰ ਦੇ ਗੀਤਾ ਦੇ ਪਾਲੀ ਦੇ ਜਾਂ ਲਾਲੀ ਦੇ ਨੀਲੇ ਦੇ ਜਾਂ ਨੀਲੇ ਦੇ ਵੀਰ ਦੇ ਲਾਡੀ ਦਾ ਪਾਲੋ ਲਾਡੀ ਦੇ ਵੀਰਾ ਇਸ 16 ਨਵੰਬਰ ਨੂੰ ਆਮ ਪਬਲਿਕ ਆਮ ਜਨਤਾ ਦੀ ਅੱਖਾਂ ਦੇ ਸਾਹਮਣੇ ਖੁੱਲ੍ਹ ਜਾਣੇ ਮੇਰੇ ਵੀਰ ਜੋ ਤਿਉਹਾਰ ਦੇ ਆਪਣੇ ਇਸ ਦੇਸ਼ ਨੂੰ ਲੈ ਕੇ ਉਸ ਸੱਚੇ ਪਾਤਸ਼ਾਹ ਦਾ ਨਾਮ ਸਾਂਝ ਲੋ ਆਪਣਾ ਆਪਣਾ ਕਰਮਾਂ ਦੀ ਭਾਗਾਂ ਵਾਲਾ ਟਿਕਟ ਬਸ ਕੁਝ ਹੀ ਦਿਨ ਬਾਕੀ ਨੇ ਮੁੱਕ ਚੱਲੀਏ ਇੰਤਜ਼ਾਰ ਹੁਣ ਪਹਿਲਾ ਇਨਾਮ ਜਿੱਤੋਗੇ ਐਤਵਾਰ ਜੇ ਨਿਕਲਿਆ ਆ ਵੀਡੀਓ ਬਣਾ ਰਹੇ ਆ ਕਵਾਰੀ ਨਿਆਰੇ ਹੋਣਗੇ ਵੱਖਰੀ ਜਿਹੀ ਦੁਨੀਆ ਸਾਰੇ ਹੋਣਗੇ ਕੀ ਬੱਚਾ ਤੇ ਕੀ ਛੋਟਾ ਸਾਰੇ ਹੋਣਗੇ ਬਬਰ ਆਲੋ ਆਲੋ ਅੜੀ ਤੇ ਕਰ ਲਓ एंटरप्राइजिंग ਦੇ ਸਾਡੇ ਇਸ ਕਿਤਾਬ ਤੇ ਦਿੱਤੇ ਜਾ ਰਹੇ ਨੇ ਇੱਧਰ ਬਦਲੀ ਜਾ ਰਹੀ ਹੈ ਕਿਸਮਤ ਇੱਧਰ ਬਦਲੀ ਜਾ ਰਹੀ ਹੈ ਤਕਦੀਰ ਚੱਲ ਮੇਰੇ ਭਰਾ ਚੱਲ ਮੇਰੇ ਵੀਰ ਚਲਾ ਇੱਕ ਲਾਟਰੀ ਟਿਕਟ ਦਾ ਤੀਰ ਤੇ ਬਣ ਜਾ ਰਾਤੋਂ ਰਾਤ ਅਮੀਰ ਬਣਨ ਦਾ ਸੁਨਹਿਰੀ ਮੌਕਾ ਜ਼ਿੰਦਗੀ ਦੇ तमाम ਐਸ਼ੋ ਆਰਾਮ ਹਾਸਲ ਕਰਨ ਦੀ ਸ਼ਾਨਦਾਰ ਔਫਰ ਸਾਡੇ ਇਸ ਐਂਟਰਪ੍ਰਾਈਜ਼ ਦੇ ਲਾਟਰੀ ਸਟਾਲ ਤੇ ਤੁਹਾਡੇ ਨਾਂ ਬਤੇ ਬੜੀ ਪਿਆਰ ਨਾਲ ਲਿਖੇ ਜਾ ਰਹੇ ਅੱਜ ਦੇ ਵਕਤੇ ਇੱਕ ਸ਼ਾਨਦਾਰ ਤੇ ਦਰਜਨ ਲੋਕਾਂ ਦੀ ਕਰੋ ਪੰਜਾਬ ਦੇ ਲਾਟਰੀ ਦਾ ਇਹ ਪੰਜਾਬ ਇਸ 14 ਨਵੰਬਰ ਨੂੰ ਆਮ ਪਬਲਿਕ ਆਮ ਜਨਤਾ ਦੀ ਅੱਖਾਂ ਦੇ ਸਾਹਮਣੇ ਖੁੱਲ੍ਹ ਜਾਣੇ ਮੇਰੇ ਵੀਰ ਤੁਸੀਂ ਚਾਹੋ ਤਾਂ ਲਾਟਰੀ ਦਾ ਇੱਕ ਟਿਕਟ ਖਰੀਦ ਕੇ ਪਹਿਲਾ ਨਾਮ ਜਿੱਤ ਕੇ ਟੀਵੀ ਚੈਨਲਾਂ ਅਤੇ ਅਖਬਾਰਾਂ ਦੀਆਂ ਸੁਰਖੀਆਂ 'ਚ ਛਾ ਸਕਦੇ ਹੋ ਬਸ ਹੁਣ ਜ਼ਿਆਦਾ ਸਮਾਂ ਸੋਚਣ ਵਿਚਾਰਨ 'ਚ ਨਾ ਲਗਾਓ ਸਾਡੇ ਕਨੋਟ ਐਂਟਰਪ੍ਰਾਈਜ਼ਿੰਗ ਤੇ ਇਸ ਲਾਟਰੀ ਸਟਾਲ ਤੇ ਆਓ ਤੇ ਆਪਣਾ ਆਪਣਾ ਭਾਗਾ ਰਹਿਣ ਦੇ ਪਾਪਾ ਕੀ ਕਰੀ ਜਾਂਦਾ ਰਹਿਣ ਤੋਂ ਆਇਓ ਬਸ ਰਹਿਣ ਤੋਂ 5 ਨਾਮ 10 ਪਬਲਿਕ ਆਮ ਜਨਤਾ ਦੀ ਅੱਖਾਂ ਦੇ ਸਾਹਮਣੇ ਲੁਧਿਆਣਾ ਵਿਖੇ ਖੁੱਲ੍ਹ ਜਾਣਾ ਹੈ ਮੈਂ ਕਿਹਾ ਸਰਦਾਰ ਜੀ ਨੰਬਰਦਾਰ ਜੀ ਬਾਊ ਜੀ ਭਾਊ ਜੀ ਕਾਕਾ ਜੀ ਪਾਪਾ ਜੀ